ਹਾਂਜੀ ਦੋਸਤੋ, ਕਿੱਦਾਂ ਸਾਰੇ। ਇਹ ਮੋਟਰਸਾਈਕਲ ਆਇਆ ਜੀ ਆਪਣੇ ਕੋਲ ਗੰਗਾਨਗਰ ਤੋਂ। ਠੀਕ ਹੈ, ਇਹ ਮੋਟਰਸਾਈਕਲ ਦਾ ਵੀਰ ਨੇ ਇੰਜਨ ਦਾ ਫੁੱਲ ਕੰਮ ਕਰਾਇਆ ਜੀ। ਫੁੱਲ ਇੰਜਨ ਦਾ ਵਰਕ ਹੋਇਆ ਹੈ। ਬਾਕੀ ਆਪਾਂ ਤੁਹਾਨੂੰ ਸਾਊਂਡ ਚੈੱਕ ਕਰਾਉਂਦੇ ਆ, ਇਹਦੀ ਆਵਾਜ਼ ਕਿਵੇਂ ਹੈ ਚੈੱਕ ਕਰੋ। ਆਵਾਜ਼ ਮਾੜੀ ਹੈ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸੋ ਇਹ ਕਾਹਦੀ ਆਵਾਜ਼ ਹੈ। ਬਾਕੀ ਆਪਾਂ ਤੁਹਾਨੂੰ ਖੋਲ ਕੇ ਚੈੱਕ ਕਰਾਉਂਦੇ ਆ ਕਿ ਚੀਜ਼ ਦੀ ਆਵਾਜ਼ ਹੈ ਜੀ। ਫੁੱਲ ਇੰਜਨ ਵਰਕ ਹੋਇਆ ਜੀ ਇਹਦਾ। ਸਿਲੰਡਰ ਕਿਟ ਤੱਕ ਨਵੀਂ ਪਈ ਹੋਈ ਹੈ। ਸਿਲੰਡਰ ਕਿਟ, ਹੈਡ, ਕਰੰਕ ਦਾ ਕੰਮ ਸਾਰਾ ਜੈਨੂਨ ਕੰਮ ਹੋਇਆ ਜੀ। ਬਾਕੀ ਇਹ ਵੀਰ ਆਪਣੇ ਕੋਲ ਆਇਆ, ਬਾਕੀ ਆਪਾਂ ਕਰਦੇ ਆ ਤੇ ਤੁਹਾਨੂੰ ਦਿਖਾਉਂਦੇ ਆ। ਕਮੈਂਟਾਂ 'ਚ ਸਾਨੂੰ ਦੱਸਿਓ ਜਰੂਰ ਕਿ ਸਾਨੂੰ ਲੋਕ ਦੇਖਦੇ ਨੇ, ਤੇ ਜੇਕਰ ਤੁਹਾਨੂੰ ਪਤਾ ਹੈ ਕਿਸ ਚੀਜ਼ ਦੀ ਆਵਾਜ਼ ਤਾਂ ਸਾਨੂੰ ਕਮੈਂਟ ਕਰਕੇ ਦੱਸੋ। ਧੰਨਵਾਦ ਜੀ। ਜਲਦੀ ਜਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ, ਤੇ ਸਾਡੇ ਪੇਜ ਤੇ ਨਵੇਂ ਹੋ ਤਾਂ ਸਾਡੇ ਪੇਜ ਨੂੰ ਕਰ ਲਓ ਜੀ ਫੋਲੋ। ਧੰਨਵਾਦ ਜੀ। ਪਿਸਟਨ ਦੀ ਆਵਾਜ਼ ਨਿਕਲੀ ਹੈ ਜੀ, ਪਿਸਟਨ ਦੀ। ਆ ਚੈੱਕ ਕਰੋ ਕਿੰਨਾ ਲੂਜ਼। ਹੁਣ ਕਰਦੇ ਆ ਪਿਸਟਨ ਚੇਂਜ ਕਰਕੇ ਤੁਹਾਨੂੰ ਸਾਊਂਡ ਚੈੱਕ ਕਰਾਉਣਾ। ਵੀਡੀਓ ਸਾਡੇ ਨਾਲ ਬਣੇ ਰਹਿਣਾ ਤੇ ਐਨ ਜਮਾ ਸਾਇਲੈਂਟ ਹੋ ਜਾਊਗਾ ਜੀ। ਦੇਖ ਸਕਦੇ ਹੋ ਤੁਸੀਂ ਕਿੰਨਾ ਲੂਜ਼ ਹੈ। ਲਓ ਜੀ, ਗੰਗਾਨਗਰ ਨੰਬਰ ਮੋਟਰਸਾਈਕਲ ਹੋ ਗਿਆ ਜੀ ਤਿਆਰ। ਕਰੋ ਸਾਊਂਡ ਚੈੱਕ, ਐਨ ਓਕੇ ਰਿਪੋਰਟ ਹੋ ਗਿਆ ਜੀ। ਆ ਵੀਰ ਦਾ ਮੋਟਰਸਾਈਕਲ ਹੈ ਜੀ, ਦੇਖ ਸਕਦੇ ਜੀ। ਇੱਕ ਆ ਵੀਰ ਆਇਆ ਜੀ।